ਪੰਜਾਬ ਵਿੱਚ ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦੇ ਦਾਅਵੇ ਤਾਂ ਕਰਦੀ ਹੈ, ਪਰ ਸਹੂਲਤ ਨਾ ਹੋਣ ਕਾਰਨ ਤਾਂ ਦੀ ਫੂਕ ਨਿਕਲਦੀ ਸਾਹਮਣੇ ਆਉਂਦੀ ਹੈ। ਪੰਜਾਬ ਅੰਦਰ ਸਿੱਖਿਆ ਪ੍ਰਬੰਧਕਾਂ ਦਾ ਦੁਆਲਾ ਨਿਕਲਦਾ ਦੇਖਿਆ ਜਾ ਸਕਦਾ ਹੈ। ਫਰੀਦਕੋਟ ਜ਼ਿਲ੍ਹੇ ਦੇ ਹਲਕਾ ਜੈਤੋ ਦੇ ਪਿੰਡ ਖੱਚੜਾ ਦੇ ਸਰਕਾਰੀ ਮਿਡਲ ਸਕੂਲ, ਜਿਸ ਦੀ ਬਿਜਲੀ ਪਿਛਲੇ 7 ਮਹੀਨਿਆਂ ਤੋਂ ਬੰਦ ਹੈ ਅਤੇ ਬਿਜਲੀ ਬੋਰਡ ਬਿੱਲ ਦੀ ਅਧਿਕਾਈ ਨਾ ਹੋਣ ਕਾਰਨ ਮੀਟਰ ਕੱਟ ਕੇ ਲੈ ਗਏ ਹਨ। ਸਕੂਲ ਦਾ ਕਰੀਬ 28,000 ਰੁਪਏ ਬਿੱਲ ਬਕਾਇਆ ਰਹਿੰਦਾ ਹੈ। ਮਤਲਬ 8ਵੀਂ ਕਲਾਸ ਤੱਕ ਕੋਈ ਵੀ ਅਧਿਕਾਰ ਤੌਰ 'ਤੇ ਕੋਈ ਫੰਡ ਵਗੈਰਾ ਬੱਚਾ ਤੋਂ ਨਹੀਂ ਲੈ ਸਕਦੇ, ਅਤੇ ਪਿਛਲੇ ਸਮੇਂ 'ਚ ਸਰਕਾਰ ਵੱਲੋਂ ਵੀ ਸਾਨੂੰ ਕੋਈ ਮਤਲਬ ਮਾਲੀ ਮਦਦ ਇਸ ਟਾਈਪ ਦੀ ਨਹੀਂ ਆਈ ਕਿ ਜਿਹਦੇ ਨਾਲ ਅਸੀਂ ਬਿੱਲ ਪੇ ਕਰ ਸਕੀਏ। ਇਸ ਕਰਕੇ ਲਗਾਤਾਰ ਹਰ ਸਾਲ ਮਹੀਨੇ ਦੇ ਮਹੀਨੇ ਬਿੱਲ ਜੁੜਦਾ ਰਿਹਾ, ਇਸ ਕਰਕੇ ਉਹ ਬਿੱਲ ਦੀ ਜਿਹੜੀ ਅਮਾਊਂਟ ਵੱਧ ਗਈ ਹੈ। ਅਤੇ ਹੁਣ ਪਿਛਲੇ ਮਹੀਨੇ ਸਰਕਾਰ ਵੱਲੋਂ 12,000 ਰੁਪਇਆ ਸੀਨੀਅਰ ਸੈਕੰਡਰੀ ਸਕੂਲ ਵਾਸਤੇ ਅਤੇ 6,000 ਰੁਪਇਆ ਮਿਡਲ ਸਕੂਲਾਂ ਵਾਸਤੇ ਜਿਹੜਾ ਉਹ ਗ੍ਰਾਂਟ ਜਾਰੀ ਕੀਤੀ ਗਈ ਹੈ। ਤਾਂ ਉਹ ਬਿੱਲ ਜਿਹੜਾ 6,000 ਰੁਪਇਆ ਅਸੀਂ ਉੱਥੇ ਭਰ ਚੁੱਕੇ ਹਾਂ, ਬਿਜਲੀ ਬੋਰਡ ਨੂੰ ਜਮ੍ਹਾਂ ਕਰਵਾ ਚੁੱਕੇ ਹਾਂ ਜੀ। ਲਗਭਗ 28,000 ਦੇ ਕਰੀਬ ਸੀਗਾ ਉਹਨਾਂ ਦਾ ਜਿਹੜਾ ਆਪਣਾ ਟੋਟਲ ਬਿੱਲ ਸੀ, ਅਤੇ ਇਹਦਾ ਮਤਲਬ ਹੁਣ 22-23,000 ਰੁਪਏ ਦੇ ਕਰੀਬ ਬਿੱਲ ਜਿਹੜਾ ਬਕਾਇਆ ਰਹਿੰਦਾ ਹੋਊਗਾ, ਅਤੇ ਹੁਣ ਜਿਹੜਾ ਇਸ ਮਹੀਨੇ ਦਾ ਬਿੱਲ ਹੋਰ ਆਏਗਾ ਉਹ ਵਿੱਚ ਉਹਦੇ ਐਡ ਹੋ ਜਾਏਗਾ। ਇਸ ਮੌਕੇ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਅਤੇ ਜਲਦੀ ਇਸ ਸੰਬੰਧ ਅਧਿਕਾਰੀਆਂ ਨਾਲ ਗੱਲ ਕਰਕੇ ਬਿੱਲ ਕਲੀਅਰ ਕਰ ਦਿੱਤਾ ਜਾਵੇਗਾ ਅਤੇ ਬੱਚਿਆਂ ਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਬੇਸਿਕਲੀ ਇਹ ਕੋਈ ਹੋਣਾ ਬਿੱਲਸ ਵਗੈਰਾ ਐਜੂਕੇਸ਼ਨ ਡਿਪਾਰਟਮੈਂਟ ਜਾਂ ਸਕੂਲ ਦੇ ਜਿਹੜੀਆਂ ਅਥਾਰਟੀਜ਼ ਵੱਲੋਂ ਨਹੀਂ ਪੇ ਹੋਈਆਂ ਹੋਣੀਆਂ, ਮੈਂ ਇਹਦਾ ਪਤਾ ਕਰ ਲੈਣਾ। ਜੇ ਪਾਰਟ ਪੇਮੈਂਟ ਵੀ ਹੋਈ ਤਾਂ ਮੈਂ ਡਿਪਾਰਟਮੈਂਟ ਨਾਲ ਗੱਲ ਕਰਕੇ ਅਤੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਬਿਜਲੀ ਚੱਲ ਜਾਵੇ ਤਾਂ ਕਿ ਬੱਚਿਆਂ ਦਾ ਕੋਈ ਪੜ੍ਹਾਈ ਵਿੱਚ ਨੁਕਸਾਨ ਨਾ ਹੋਵੇ। ਫਰੀਦਕੋਟ ਤੋਂ ਜਗਤਾਰ ਦੋਸਾਂਝ, ਪੰਜਾਬ TV।